महाराज ने तीन पौड़ियां उच्चारण कर दित्तियां आपां नूं कि नाम संग जिसका मन मानिया नानक तिन है निरंजन जानिया। हुण जिन्हां दा मन मन्निया नाम दे नाल उन्हां ने परमात्मा नूं जाणिया, जिन्हां दा मन ही नहीं मानदा फिर चंगा भाई। भगत कबीर जी कहिंदे मन मानने लोग ना भतीजा ना भतीजा तो क्या कीजा, फिर की कर लांगे इन्हां लोकां दा, की करिए इन्हां नूं फिर जिन्हां दा नाम दे विच मन नहीं मन्निया। गुर प्रसाद अपने आप सुझै, गुरां दी किरपा दा सदका जीव नूं जदों अपना आप सुझ आउंदा है कि मैं कौन आ, मैं ब्रह्म हाँ, जदों ये गल पता लग जाए कि मैं ही ब्रह्म हाँ, तिसकी जान हो तृष्णा बुझै, उहदी तृष्णा ही मुक जांदी। कोई बच्चा घर विच्चों ही चीजां चोरी कर कर अपने कमरे च रखी जावे, पैसे चकदा अपने कमरे च रखदा, होर समान चकदा अपने कमरे, एक दिन पिता ने पूछा ये की करी जाना, ये क्यों चुप चुप रखी जाना अपने कमरे च, कहना ये चीजा मेरिया जिन्निया मैं अपने कमरे च रख लवांगा मेरिया होणगियां। पिता ने जाणिया बच ये तो अणजाण है ज्ञानी है, समझावा इस कह लगे पुत्र मैं कौन है, कहते तुसी मेरे पिता जी हो। तो जेड़े पुत्र पिता का समान हुंदा है पुत्र दा ही हुंदा, आ सारा मकान ही तेरा है, तू अपने कमरे च लिया ले रखी जाना, मेरे मरण तो बाद सारिया चीजा तेरिया ही ने। परमात्मा जाते आते तो कित नहीं, परमात्मा तो सदा सलामत रहिंदे ने, पर परमात्मा यह कहिंदे ने कि जदों तैनू अपना आप ही सुझ गया कि मैं ही ब्रह्म हाँ, उस वक्त तेरा सारा कुछ ही जो कुछ ठाकुर का सो सेवक का, जो कुछ अकाल पुरख का है वही सेवक का बन जाता, वो तृष्णा ही मुक जाती है, कादे लई भजे फिरदे ये तो पहलां तो ही मेरा है, सब कुछ अपना ही है। साध संग हर हर जस कहत, जेड़ा बंदा साध संगत विच मिलके वाहेगुरू वाहेगुरू करता है सर्ब रोग ते ओह हर जन रहत, ओ रब दा प्यारा फिर सारिया रोगों तो मुक्त हो जाता। महाराज कहने साध संगत विच मिलके जेड़ा बंदा आखदा सतनाम श्री वाहेगुरु साहेब जी, सतनाम श्री वाहेगुरु साहेब जी, सतनाम श्री वाहेगुरु साहेब जी, सतनाम श्री वाहेगुरु साहेब, सतनाम श्री वाहेगुरु साहेब। साध संग हर हर जस कहत, सर्ब रोग ते ओ हर जन रहत, अनदिन कीर्तन केवल बख्यान। जिहड़ा संगत विच मिल के रात दिन कीर्तन ही करदा रहिंदा है, बख्यान तो भाव कथा बख्यान करी जांदा है, कथा कीर्तन दा करना, कथा कीर्तन दा सुनना, ग्रस्त मैं सोई निर्बान, वो ग्रिस्ती हुंदा होया भी निर्लेप रह जांदा है माया तो, ग्रिस्ती हुंदिया भी माया उहदे ते असर नहीं करदी अपना, क्योंकि संगतिया है, संगतिया शब्दिया यह गुरसिखरी निशानी है। संगत करने वाले नूं संगतिया कहिंदे ने, गुर शब्दिया गुर शब्द दे विचार करन वाला गुरबाणी पढ़न वाला, उहदे उत्ते माया असर नहीं करदी, पौंदी नहीं है उहनूं। जिहड़े अणजाण हुंदे ने उहनां ते माया असर कर जांदी है। सो इस करके जदों किसी चीज बारे ज्ञान हो जाता है तो वह चीज उहदे असर नहीं करती। आपां तार नूं हाथ लाइए आपां नूं करंट लगता है, पर इलैक्ट्रीशियन जिहड़े ने यह शरेआम ही नंगियां तारां एडे एडे तकड़ियां वोल्टियां फड़ लैंदे ने, आपां देख के हैरान हुंदे आं। असीं डरदे दूर खड़े इहने आउंदे ही हाथ पा लिया नूं, क्योंकि उस बंदे नूं उहदे अंदरली सुझ ही है कि कहड़ी तार नैगेटिव पॉजिटिव कहड़ी कहड़ी, मैं किहनूं हाथ पाउणा, कित्थों नुकसान होणा। सो इसे प्रकार समुद्र विच हर वक्त छाला लाने वाले जिहड़े ने, वह शरीर नूं एक चीज मल लैंदे ने, उहदे नाल
ਸਰੀਰ ਦਾ ਨੁਕਸਾਨ ਨਹੀਂ ਹੁੰਦਾ। ਗੱਲ ਮਾਮੂਲੀ ਜੀ ਹੈ, ਮਾਮੂਲੀ ਜੀ ਗੱਲ ਹੁੰਦੀ, ਕੋਈ ਖਾਸ ਨਹੀਂ ਹੁੰਦੀ ਕੋਈ ਵੀ ਗੱਲ। ਮਹਾਰਾਜ ਕਹਿੰਦੇ ਜਿਹੜਾ ਬੰਦਾ ਸੰਗਤ ਵਿੱਚ ਬੈਠਦਾ ਹੈ, ਗੁਰ ਸ਼ਬਦ ਦੀ ਵਿਚਾਰ ਕਰਦਾ ਹੈ, ਨਾਮ ਜਪਦਾ ਹੈ, ਬਸ ਇੰਨਾ ਕਿ ਉਹ ਬਿਸ਼ਤ ਰੂਪੀ ਸਮੁੰਦਰ ਵਿੱਚ ਰਹਿ ਕੇ ਵੀ ਨਿਰਲੇਪ ਰਹਿ ਜਾਂਦਾ। ਏਕ ਉੱਪਰ ਜਿਸ ਜਨ ਕੀ ਆਸਾ, ਕਿਸਕੀ ਕਟਿਆ ਜਮ ਕੀ ਫਾਸਾ। ਇੱਕ ਵਾਹਿਗੁਰੂ ਉੱਤੇ ਜਿਸ ਬੰਦੇ ਦੀ ਆਸ ਲੱਗੀ ਹਰ ਵਕਤ, ਜਿਹਨੂੰ ਕੋਈ ਹੋਰ ਆਸ ਹੀ ਨਹੀਂ, ਜਮਦੂਤ ਵੀ ਆਪਣੀ ਰੱਸੀ ਖੋਲ ਕੇ ਲੈ ਜਾਂਦਾ ਉੱਥੇ, ਕੀ ਵਿਗਾੜੇਗਾ ਮੇਰਾ। ਭਗਤ ਕਬੀਰ ਜੀ ਕਹਿੰਦੇ ਕੀ ਵਿਗਾੜੇਗਾ। ਚਿੱਤਰਗੁਪਤ ਨੂੰ ਭਗਤ ਜੀ ਕਹਿਣ ਲੱਗੇ ਇੱਥੇ ਖੜੇ ਹੋ ਮੇਰੇ ਕੋਲੇ, ਉਹਨਾਂ ਨੂੰ ਤਾਂ ਦਿਖਣ ਲੱਗ ਗਏ ਨਾ, ਆਪਾਂ ਨੂੰ ਦਿਖਦੇ ਨਹੀਂ। ਕਹਿੰਦੇ ਜੀ ਸਾਨੂੰ ਹੁਕਮ ਹੈ ਜੀ ਧਰਮ ਰਾਜੇ ਦਾ ਵੀ ਹਰੇਕ ਬੰਦੇ ਕੋਲ ਖੜ ਕੇ ਹਿਸਾਬ ਕਿਤਾਬ ਲਿਖੋ। ਭਗਤ ਰਵਿਦਾਸ ਜੀ ਕੋਲ ਵੀ ਚਿੱਤਰਗੁਪਤ ਆ ਕੇ ਖੜ ਗਏ। ਭਗਤ ਰਵਿਦਾਸ ਜੀ ਕਹਿੰਦੇ ਉਰਵਾਰ ਪਾਰ ਕੇ ਦਾਨੀਆਂ ਲਿਖ ਲਿਓ ਆਲ ਪਤਾਲ। ਆਲ ਪਤਾਲ ਹੁੰਦੇ ਜਿਵੇਂ ਛੋਟੇ ਬੱਚੇ ਹਲੇ ਬਿਲਕੁਲ ਹੀ ਨਰਸਰੀ ਵਾਲੇ, ਜਦੋਂ ਕਾਪੀ ਦੇ ਉੱਤੇ ਕੀ ਲਿਖਦੇ ਕੁਛ ਨਹੀਂ ਲਿਖਣਾ, ਉਹ ਘਾਲਾ ਮਾਲਾ ਕਰ ਛੱਡਦੇ ਨੇ, ਉਹਨੂੰ ਕਹਿੰਦੇ ਆਲ ਪਤਾਲ। ਇਹ ਪੁਰਾਣੀ ਬੋਲੀ ਹੈ। ਭਗਤ ਰਵਿਦਾਸ ਜੀ ਕਹਿਣ ਲੱਗੇ ਚਿੱਤਰਗੁਪਤ ਨੂੰ ਲਿਖ ਲਿਓ ਆਲ ਪਤਾਲ। ਆਲ ਪਤਾਲ ਲਿਖ ਲਓ, ਕੀ ਲਿਖੋਗੇ? ਮੇਰਾ ਲਿਖੋਗੇ ਕੀ? ਮੈਂ ਸਵੇਰੇ ਉੱਠਦਾ 2 ਵਜੇ, ਰਾਮ ਰਾਮ ਜਪਦਾ, ਜੁੱਤੀਆਂ ਗੰਢਦਾ, ਸੰਤਾਂ ਦੇ ਚਰਨਾਂ ਚ ਪਾਰਨਾ, ਕੋਈ ਪੈਸਾ ਵੀ ਨਹੀਂ ਲੈਂਦਾ, ਰੋਟੀ ਮਿਲ ਗਈ ਖਾ ਲਈ, ਨਹੀਂ ਨਾ ਸਹੀ, ਕੋਈ ਹੇਰਾ ਫੇਰੀ ਨਹੀਂ ਕਰਦਾ, ਕੋਈ ਮੈਂ ਗਲਤੀ ਨਹੀਂ ਕਰਦਾ, ਤੁਸੀਂ ਲਿਖੋਗੇ ਕਿ ਐਵੇਂ ਮੇਰੇ ਕੋਲ ਖੜੇ ਰਹਿੰਦੇ, ਚਲੇ ਜਾ ਇੱਥੇ। ਭਗਤ ਰਵਿਦਾਸ ਜੀ ਨੇ ਚਿੱਤਰਗੁਪਤ ਨੂੰ ਭਜਾ ਦਿੱਤਾ ਆਪਣੇ ਕੋਲੋਂ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਜਿਹੜਾ ਇਨਸਾਨ ਏਕ ਉੱਪਰ ਜਿਸ ਜਨ ਕੀ ਆਸਾ, ਜਿਹੜਾ ਰਾਤ ਦਿਨ ਇੱਕ ਵਾਹਿਗੁਰੂ ਤੇ ਹੀ ਆਸ ਰੱਖਦਾ ਹੈ, ਵਾਹਿਗੁਰੂ ਰੋਜੀ ਰੋਟੀ ਦਿੰਦਾ, ਵਾਹਿਗੁਰੂ ਨੇ ਕਿਰਪਾ ਕਰਨੀ ਹੈ, ਜਿਹੜਾ ਬੇਈਮਾਨੀ ਨਹੀਂ ਕਰਦਾ, ਹੇਰਾ ਫੇਰੀ ਨਹੀਂ ਕਰਦਾ, ਇਸ ਕੀ ਕੱਟਿਆ ਜਮ ਕੀ ਫਾਸਾ, ਉਹਦੀ ਜਮਦੂਤ ਫਾਹੀ। ਵੈਸੇ ਤਾਂ ਹਰੇਕ ਨੂੰ ਰੱਸੀ ਪਾ ਕੇ ਰੱਖਦੇ ਨੇ ਪਹਿਲਾਂ ਹੀ, ਐਡਵਾਂਸ ਹਰੇਕ ਨੂੰ ਪਾਏ ਹੋਈ ਹੈ। ਆਪਾਂ ਤਾਂ ਹਲੇ ਸੋਚਾਂਗੇ ਪਤਾ ਨਹੀਂ ਮੈਨੂੰ ਆਉਣਾ ਕਿ ਨਹੀਂ ਆਉਣਾ, ਰੱਸੀ ਪਹਿਲਾਂ ਹੀ ਪਾਈ, ਮਾੜਾ ਜਿਹਾ ਝਟਕਾ ਮਾਰਨਾ ਨਾਲ ਹੀ ਕੰਮ ਖਤਮ ਕਰ ਦਿੰਦੇ ਨੇ। ਪਰ ਜਦ ਜਮਦੂਤ ਦੇਖਦੇ ਨੇ ਵੀ ਰਾਤ ਦਿਨ ਇਹ ਬੰਦਾ ਵਾਹਿਗੁਰੂ ਵਾਹਿਗੁਰੂ ਕਰਦਾ ਹੈ, ਕਿਸੇ ਦਾ ਮਾੜਾ ਨਹੀਂ ਕਰਦਾ, ਕੋਈ ਹਿਸਾਬ ਹੀ ਨਹੀਂ ਇਹਦੇ ਸਿਰ ਤੇ, ਇਹਨੂੰ ਐਵੇਂ ਰੱਸੀ ਬੰਨੀ ਹੋਈ ਹੈ, ਉਹ ਆਪਣੀ ਰੱਸੀ ਖੋਲ ਕੇ ਲੈ ਜਾਂਦੇ ਉੱਥੋਂ। ਰੱਬ ਦੇ ਬੰਦਿਆਂ ਨੂੰ ਜਦੋਂ ਰੱਬ ਨੇ ਰੱਸੀ ਪਾ ਲਈ ਨਾ, ਪ੍ਰੇਮ ਦੀ ਡੋਰੀ ਪਾ ਲਈ, ਗਾਤਰਾ ਪਾ ਲਿਆ ਜਦ, ਅਮਰ ਛਕ ਲਿਆ ਜਦ, ਜਮਦੂਤ ਆਪਣੀ ਰੱਸੀ ਜੀ ਖੋਲ ਕੇ ਤੁਰਦੇ ਲੱਗਦੇ ਆ ਵੀ ਇੱਥੇ ਨਹੀਂ ਦਾਲ ਗਲਣੀ, ਇਹ ਗੁਰੂ ਦਾ ਸਿੱਖ ਹੋ ਗਿਆ। ਪਾਰ ਬ੍ਰਹਮ ਕੀ ਜਿਸ ਮਨ ਭੂਖ, ਨਾਨਕ ਤਿਸੈ ਨ ਲਾਗੈ ਦੁਖ। ਜਿਹਦੇ ਮਨ ਵਿੱਚ ਹੋਰ ਹੋਈ ਭੁੱਖ ਨਹੀਂ, ਮਾਇਆ ਦੀ ਭੁੱਖ ਨਹੀਂ, ਪਦਾਰਥਾਂ ਦੀ ਭੁੱਖ ਨਹੀਂ, ਕੱਪੜਿਆਂ ਲੀੜਿਆਂ ਦੀ ਭੁੱਖ ਨਹੀਂ, ਸਾਰੀਆਂ ਭੁੱਖਾਂ ਮਿਟ ਗਈਆਂ, ਇੱਕ ਭੁੱਖ ਲੱਗੀ ਹੋਈ ਹੈ ਵਾਹਿਗੁਰੂ ਦੇ ਦਰਸ਼ਨਾਂ ਦੀ। ਉਹਨੂੰ ਹੁਣ ਕੀ ਦੁੱਖ ਲੱਗਣਾ? ਵਾਹਿਗੁਰੂ ਦੇ ਪਿਆਰਿਆਂ ਨੂੰ ਜਦੋਂ ਇੱਕ ਪਰਮੇਸ਼ਰ ਦੀ ਆਸ ਲੱਗ ਜਾਵੇ, ਨਾ ਉਹਨੂੰ ਨੀਂਦ, ਨਾ ਪਿਆਸ, ਨਾ ਸੰਸਾਰੀ ਭੁੱਖ, ਨਾ ਕੋਈ ਤ੍ਰਿਸ਼ਨਾ, ਸਭ ਮੁੱਕ ਜਾਂਦੀਆਂ ਨੇ। ਫਿਰ ਜਿਸ ਕੋ ਹਰ ਪ੍ਰਭ ਮਨ ਚਿੱਤ ਆਵੈ, ਜਿਨ੍ਹਾਂ ਦੇ ਅੰਦਰ ਵਾਹਿਗੁਰੂ ਮਨ ਚਿੱਤ ਦੇ ਵਿੱਚ ਆ ਜਾਂਦਾ ਹੈ, ਮਨ ਕਰਕੇ ਚਿੱਤ ਦੇ ਵਿੱਚ ਨਾਮ ਨੂੰ ਵਸਾ ਲੈਂਦੇ ਨੇ, ਸੋ ਸੰਤ ਸੁਹੇਲਾ ਨਹੀਂ ਡੁਲਾਵੈ, ਉਹ ਸੰਤ ਮਹਾਤਮਾ ਰੱਬ ਦੇ ਪਿਆਰੇ ਸੁਖੀ ਹੋ ਜਾਂਦੇ ਨੇ, ਬੋਲਦੇ ਨਹੀਂ ਹਨ। ਜਿਸ ਪ੍ਰਭ ਆਪਣਾ ਕਿਰਪਾ ਕਰੈ, ਆਪਣਾ ਵਾਹਿਗੁਰੂ ਜਿਸ ਉੱਤੇ ਕਿਰਪਾ ਕਰ ਦਿੰਦਾ ਹੈ, ਸੋ ਸੇਵਕ ਕਹੋ ਕਿਸ ਤੇ ਡਰੈ, ਉਹ ਸੇਵਕ ਦੱਸੋ ਕਿ ਤੂੰ ਡਰੇਗਾ। ਹੁਣ ਦਵਾਈਆਂ ਦਾ ਖਿਆਲ ਰੱਖਣਾ, ਸੁਣਨ ਵੇਲੇ ਤਾਂ ਨਹੀਂ ਮਹਿਸੂਸ ਹੁੰਦੀਆਂ ਇਹ, ਪਰ ਜਦੋਂ ਮੈਂ ਤੁਹਾਡੇ ਕੋਲੋਂ ਸੁਣੂੰਗਾ ਉਦੋਂ ਮੈਨੂੰ ਮਹਿਸੂਸ ਹੋਣਗੀਆਂ, ਕਿਉਂਕਿ ਤੁਸੀਂ ਬੋਲਣਾ ਜਿਸ ਪ੍ਰਭ ਆਪਣਾ ਕਿਰਪਾ ਕਰੇ, ਸੋ ਸੇਵਕ ਕਹੋ ਕਿਸ ਤੇ ਡਰੇ। ਇਹ ਡਰੇ ਤੇ ਟਰੇ ਕਰੇ ਸਾਰਿਆਂ ਉੱਤੇ ਦਲਾਈਆਂ ਨੇ, ਕਰੈ ਡਰੈ, ਇਹ ਸਾਰੀਆਂ ਚੀਜ਼ਾਂ ਧਿਆਨ ਰੱਖਣਾ ਬੋਲਦਿਆਂ ਨੇ, ਬਸ ਇਹੀ ਕਮੀ ਆ ਆਪਣੇ ਚ, ਹੋਰ ਕੁਛ ਨਹੀਂ।
چلو کئی اکھر بولنے بہت اوکھے نے پر کئی تو ٹھیک ہے بھی کرا ڈرا مرا سارے اکھر ٹوٹا پہوچا پرمائی ہے پائی ہے دلائیاں ہی نے ساریا ایک لان تک کتنے بہت گھٹ ہی آئی این چیز کا تو خیال رکھو جیسا سا تیسا درشٹایا جیسا سی واہگرو ویسا ہی درشٹی آ گیا رب دے پیاریا نظر آن لگ پیا جب واہگرو اپنا درشن دیندے نے تو یہ نہیں ہوں ماڑے جہ تھان چ دیندے نے سرب ویاپک درشن دیندے نے پیاریا جب سرب ویاپک درشن ہون لگ گئے پھر یہ چیز نظر آن لگ جاندی کہ اپنے کارج میں آپ سمایا کارن تے کارج واہگرو نے سرشتی نو رچن دا کارن مایا نو بنایا مایا نے پانچ تتاں نو کارن بنایا تے پانچ تتاں کر کے کارج ہوند وچ آیا اے ترتی اے سرشتی اے جیو جنت مہاراج کہنے اپنے کارج میں آپ سمایا اپنے کارج وچ پال سنسار وچ واہگرو آپ ہی ہے سمایا ہوا نظر آ رہا سو دت سیجیا چنگی طرح سود کے وچار کے اچھی طرح یہ گل نو سمجھے ہاں وہ رب دا پیارا بالکل سج گیا ہے سج گیا سب کچھ اس نو سوجیاں پی گئی ان کیونکہ گر پرساد تت سب بوجھیا گرو جی کرپا نال سارا ہی ان تت سروپ پرماتما ہی سج پیا سارے کتے سمجھ پی گئی ہے واہگرو ہی ہے سارا کچھ پھر وہ ٹھنڈا ہو کے بہ جا پہ جب انسان سوجھ ہی نہیں ہوں ادو انسان گرم ہو کے دوڑیا پھرتا بھی یہ کام میں کر دیا گا یہ میں کر رہا ہاں میں یہ کر دیا گا جنو واہگرو نے اپنا روپ دکھایا نا انہوں سارے بندہ ٹھنڈا ہو کے بیٹھ گیا میں بھی چھالا ماری جانا سب نے چھالا ماریاں کرتا کرے سے ہوئے تو یہ تو سارا کرتا واہگرو رہا ہے تو میں ایویں اپنے آپ نو لائی پھر دیا کہ میں کردا ہوں جب دیکھا تب سب کچھ مول جب دیکھتا ہاں سارے کتے تو سارا کچھ مول روپ واہگرو ہی نظر آتا ہے اصل وچ اپنا مول واہگرو ہے سارے دا دنیا دی کوئی چیز نو ہاتھ لاؤ ہرک چیز دا مول واہگرو ہے نانک سو سوکھم سوئی استھول واہگرو آپ سوکھم ہے سو وہ آپ ہی سوکھم ہے آپ ہی استھول روپ ہے یہ نہیں کہ سوکھم کوئی ہو رہا ہے تو استھول کوئی ہو رہا ہے واہگرو آپ ہی سوکھم روپ ہے تو آپ ہی استھول روپ ہے دونوں ہی روپ وہ دے نہ کس جنم ہے نہ کس مر ہے نہ تو کچھ تے جنم لیندی چیز نہ کوئی چیز مردی ہے یہ صرف اپنی کہن دیا گلان نے اپن چلت آپ ہی کرا اپنے کوتک واہگرو آپ ہی کرتا آون جاون درشت اندرشت آنا تے جانا جمنا تے مرنا درشٹی گوچر ہونا کسی چیز نے اکھان دے سامنے نظر آنا تے اندرشت جی درشٹی چ نہیں چیز آتی ہے کئی چیزاں اپنی درشٹی چ آدی نے کئی نہیں بھی آدی دو طرح دی دنیا ہے دنیا دے وچ بھی دو طرح دی دنیا ہے ایک دنیا جو ہوں آپ اکھان نال دیکھ رہے ہیں ایک دنیا جہی آپ نظر نہیں آتی ہے یہ ہے اندرشت درشٹی وچ آیا ہویا سارا سنسار اندرشت ہے پرمیشر اندرشت نے وہ کئی ساری چیزاں 84 لاکھ جون کلی یہی تو نہیں بن جاتی اندرشت بہت ہے 84 لاکھ جون وچ پر مہاراج یہ کہنے آگیا کاری تاری سب سرشت پر ساری سرشتی اکال پورکھ نے اپنی آگیا دے وچ بنائی ہوئی ہے آگیا وچ چلتی ہے آپے آپ سگل میں ہے آپ انہیں اپنا آپ سارے دے وچ ہی رکھا ہوا سارے وچ آپ ہی آپ ہے مہاراج جا پردہ آپ رکھا ہوا ویسے وہ آپ ہی ہے دیکھ دے وچ پردہ پا دیتا ہے بکھریوا رکھ دیتا ہے کندھا کڑ دیتی نے یہ ساڈا مکان ہے تہاڈا ہے یہ میرا شریر ہے یہ تیرا ہے اس طرح بکھریوے پا دیتے نے سمندر ایک ہی ہے
ਪਰ ਹਜ਼ਾਰਾਂ ਬਾਲਟੀਆਂ ਭਰ ਲਈਆਂ ਸਮੁੰਦਰ ਵਿੱਚੋਂ ਉਹ ਵਖਰੇਵੇਂ ਪੈ ਗਏ। ਜੇ ਉਹ ਪਾਣੀ ਵਾਪਸ ਡੋਲਦੀ ਉਹ 'ਚ ਫਿਰ ਕੋਈ ਵਖਰੇਵਾਂ ਨਹੀਂ, ਬਾਲਟੀ ਕਰਕੇ ਵਖਰੇਵਾਂ ਹੈ। ਇਸ ਲਈ ਆਪਣੇ ਵਿੱਚ ਸਰੀਰਾਂ ਕਰਕੇ ਵਖਰੇਵਾਂ ਨਜ਼ਰ ਆਉਂਦਾ, ਪਰ ਵੱਖਰਾ ਕੁਛ ਵੀ ਨਹੀਂ ਹੈ। ਅਨੇਕ ਜੁਗਤ ਰਚ ਥਾਪ ਉਥਾਪ, ਅਨੇਕਾਂ ਜੁਗਤੀਆਂ ਨਾਲ ਵਾਹਿਗੁਰੂ ਰਚਦੇ ਨੇ, ਸ੍ਰਿਸ਼ਟੀ ਨੂੰ ਥਾਪਣਾ ਕਰਦੇ ਨੇ, ਕਿਸੇ ਨੂੰ ਥਾਪ ਦਿੰਦੇ ਨੇ, ਕਿਸੇ ਨੂੰ ਉਥਾਪ ਜੜੋਂ ਹੀ ਪੱਟ ਦਿੰਦੇ ਨੇ। ਅਬਿਨਾਸੀ ਨਾਹੀਂ ਕਿਛ ਖੰਡ, ਵਾਹਿਗੁਰੂ ਦੇ ਵਿੱਚ ਕੋਈ ਖੰਡ ਨਹੀਂ, ਟੁਕੜੇ ਨਹੀਂ ਹੈ, ਵੱਖਰਾ ਨਹੀਂ ਹੈ। ਵਾਹਿਗੁਰੂ ਨਾਸ਼ ਤੋਂ ਰਹਿਤ ਹੈ, ਧਾਰਨ ਧਾਰ ਰਹੇ ਉਹ ਬ੍ਰਹਿਮੰਡ, ਆਪ ਹੀ ਸਾਰਾ ਜਿਤਨਾ ਵੀ ਬ੍ਰਹਿਮੰਡ ਹੈ ਇਹਦੇ ਵਿੱਚ ਆਪਣੇ ਸਰੂਪ ਨੂੰ ਆਪ ਹੀ ਧਾਰਨ ਕੀਤਾ ਹੋਇਆ, ਆਪਣੇ ਮਨਾਂ ਦੇ ਅੰਦਰ ਫਰਕ ਪਾਇਆ ਹੋਇਆ, ਮਾਇਆ ਕਰਕੇ ਉਪਾਧੀ ਖੜੀ ਕਰ ਦਿੱਤੀ, ਭੁਲੇਖਾ ਪੈ ਗਿਆ। ਸੰਬੰਧਾਂ ਤਾਂ ਇੱਕੋ ਹੀ ਹੁੰਦਾ, ਕਈ ਬੜੇ ਵਿੰਗੇ ਟੇਢੇ ਜੇ ਸ਼ੀਸ਼ੇ ਲਾਏ ਹੁੰਦੇ ਨੇ ਫਸਾਉਣ ਵਾਸਤੇ, ਤੂੰ ਜਾ ਕੇ ਦੇਖੋ ਬੰਦਾ ਬੜਾ ਮੋਟਾ ਤਾਜ਼ਾ ਲੱਗਦਾ, ਉਹ 'ਚ ਕੋਈ ਲੰਬਾ ਲੱਗਦਾ, ਕੋਈ ਮੂੰਹ ਟੇਢਾ ਲੱਗਦਾ, ਸ਼ੀਸ਼ੇ ਦੀ ਉਪਾਧੀ ਕਰਕੇ ਮੂੰਹ ਵਿੰਗਾ ਦਿਖਣ ਲੱਗ ਪਿਆ। ਵਾਸਤਵ ਤਾਂ ਆਪਾਂ ਸਾਫ਼ ਹੀ ਕਰੇ ਸਿੱਧੇ। ਇਸੇ ਤਰ੍ਹਾਂ ਮਾਇਆ ਦੀ ਉਪਾਧੀ ਕਰਕੇ ਆਪਾਂ ਨੂੰ ਸਾਰਿਆਂ ਨੂੰ ਵੱਖਰੇਵਾਂ ਦਿਖਦਾ, ਇਹ ਤੇਰਾ ਇਹ ਮੇਰਾ ਉਹ ਸਾਡਾ। ਇਸ ਤਰ੍ਹਾਂ ਬੰਦੇ ਲੜਦੇ ਨੇ ਆਪਸ ਵਿੱਚ, ਸਾਡਾ ਮੁਲਕ ਹੈ ਤੇਰਾ ਮੁਲਕ ਹੈ, ਸਾਡਾ ਧਰਮ ਹੈ ਤੇਰਾ ਧਰਮ ਹੈ। ਇਸ ਤਰ੍ਹਾਂ ਵੰਡੀਆਂ ਪੈ ਗਈਆਂ ਆਪਸ ਵਿੱਚ, ਉਹ ਵੰਡੀਆਂ ਪੈਣ ਕਰਕੇ ਮੇਰੇ ਤੇਰੇ ਦੇ ਝਗੜੇ ਖੜੇ ਹੋ ਗਏ। ਮਹਾਰਾਜ ਕਹਿੰਦੇ ਵਾਸਤਵ ਵਿੱਚ ਮੇਰਾ ਤੇਰਾ ਕੁਛ ਵੀ ਨਹੀਂ, ਇੱਥੇ ਅੱਗੇ ਜਾ ਕੇ ਤਾਂ ਸਾਰੇ ਇੱਕੋ ਹੀ ਹੋ ਜਾਂਦੇ ਨੇ, ਇੱਥੇ ਵਖਰੇਵੇਂ ਖੜੇ ਕੀਤੇ ਹੋਏ ਨੇ। ਅਲੱਖ ਅਭੇਵ ਪੁਰਖ ਪ੍ਰਤਾਪ, ਉਹ ਲਖਣ ਤੋਂ ਰਹਿਤ, ਜਾਣਨ ਤੋਂ ਰਹਿਤ, ਅਭੇਵ ਭੇਦ ਤੋਂ ਰਹਿਤ, ਜੋ ਪੁਰਖ ਵਾਹਿਗੁਰੂ ਉਹਦਾ ਪ੍ਰਤਾਪ ਜਿਹੜਾ ਹੈ ਬਹੁਤ ਵੱਡਾ ਪ੍ਰਤਾਪ, ਉਹਦਾ ਪ੍ਰਤਾਪ ਹੀ ਸਾਰੇ ਕੰਮ ਕਰ ਰਿਹਾ ਹੁਣ ਵੀ। ਸੋ ਜਿਵੇਂ ਕਿਸੇ ਨੇ ਪੁੱਛਿਆ ਮਹਾਤਮਾ ਬ੍ਰਹਮ ਗਿਆਨੀ ਨੂੰ, ਗੁਰੂ ਗ੍ਰੰਥ ਸਾਹਿਬ 'ਚ ਸ਼ਕਤੀ ਕਿੱਥੇ ਹੈ, ਦੱਸੋ ਜੀ ਮਹਾਰਾਜ ਸ਼ਕਤੀ ਹੈ। ਮਹਾਤਮਾ ਕਹਿੰਦੇ ਜਿਹੜੀ ਆ ਸਾਰੀ ਸੰਗਤ ਟੇਕ ਕੇ ਬੈਠੀ ਹੈ ਇਹ ਸ਼ਕਤੀ ਨਹੀਂ ਹੈ, ਬਿਨਾਂ ਸ਼ਕਤੀ ਤੋਂ ਟੇਕ ਕੇ ਬੈਠੇ ਨੇ, ਕੋਈ ਬਹਿੰਦਾ ਇਸ ਤਰ੍ਹਾਂ ਕਿਸੇ ਕੋਲ, ਉਹ ਕਿਤਾਬਾਂ ਦੇ ਮੂਹਰੇ ਇੰਨੇ ਜਾਣੇ ਬਹਿੰਦੇ ਨੇ, ਕੋਈ ਨਹੀਂ ਬਹਿੰਦਾ, ਇਹ ਸਾਰੀ ਗੁਰੂ ਗ੍ਰੰਥ ਸਾਹਿਬ ਦੀ ਸ਼ਕਤੀ ਹੀ ਤਾਂ ਹੈ। ਸੋਸਾਇਟੀਆਂ ਦੀਆਂ ਬਿਲਡਿੰਗਾਂ ਬਣ ਗਈਆਂ, ਇੰਨਾ ਸੋਨਾ ਚੜ੍ਹ ਜਾਂਦਾ, ਇੰਨੇ ਪੈਸੇ ਆ, ਇੰਨੇ ਲੰਗਰ ਚੱਲਦੇ ਨੇ। ਇਸ ਕਰਕੇ ਅੰਨੇ ਬੰਦਿਆਂ ਨੂੰ ਸਮਝਾਉਣਾ ਪੈਂਦਾ ਵੀ ਸਾਰੀ ਮਹਾਰਾਜ ਇਹ ਸ਼ਕਤੀ ਕੰਮ ਕਰ ਰਹੀ ਹੈ। ਅਲੱਖ ਭੇਦ ਪੁਰਖ ਪ੍ਰਤਾਪ, ਆਪ ਜਪਾਏ ਤਾਂ ਨਾਨਕ ਜਾਪ, ਜੇ ਆਪ ਜਪਾਉਂਦਾ ਤਾਂ ਕੋਈ ਜਪਦਾ, ਨਹੀਂ ਤਾਂ ਦੂਜਾ ਬੰਦਾ ਜ਼ੁਬਾਨ ਹੀ ਬੰਦ ਹੋ ਜਾਂਦੀ ਹੈ ਉਹਦੀ, ਉਹ ਨਹੀਂ ਜਪ ਸਕਦਾ। ਇਹ ਤਾਂ ਜਿਹਨੂੰ ਵਾਹਿਗੁਰੂ ਜਪਾਉਂਦੇ ਨੇ ਉਹੀ ਨਾਮ ਜਪਦਾ। ਜਿਨ ਪ੍ਰਭ ਜਾਤਾ ਸੋ ਸੋ ਭਾਵੰਤ, ਜਿਨ੍ਹਾਂ ਨੇ ਅਕਾਲ ਪੁਰਖ ਵਾਹਿਗੁਰੂ ਨੂੰ ਜਾਤਾ ਜਾਣ ਲਿਆ ਨਾ, ਉਹ ਸੋਭਾ ਵਾਲਾ ਹੋ ਜਾਂਦਾ ਤਿੰਨਾਂ ਲੋਕਾਂ ਵਿੱਚ। ਲੋਕ ਉਹਦੇ ਪਿੱਛੇ ਕਮਲਿਆਂ ਵਾਂਗੂ ਫਿਰਦੇ ਨੇ, ਵੈਸੇ ਤਾਂ ਆਪਾਂ ਨੂੰ ਨੇੜੇ ਜੇ ਜਾਣਾ ਵੀ ਔਖਾ ਹੋ ਜਾਂਦਾ, ਪਰ ਜੇ ਕਿਤੇ ਪਤਾ ਲੱਗ ਜਾਏ ਕਿ ਫਲਾਣੇ ਥਾਂ ਕੋਈ ਰੱਬ ਦਾ ਪਿਆਰਾ ਬੈਠਾ ਬੜਾ ਪਹੁੰਚਿਆ, ਉਹ ਭਾਵੇਂ ਜੰਗਲ 'ਚ ਬੈਠਾ ਦੁਨੀਆਂ ਉੱਥੇ ਜਾਂਦੀ ਉਹਨੂੰ ਮਿਲਣ, ਦਰਸ਼ਨ ਕਰਦੀ ਉਹਨੂੰ। ਸੋਭਾ ਵਾਲਾ ਸਗਲ ਸੰਸਾਰ ਉਧਰਾ ਤਿੰਨ ਮੰਤ, ਸਾਰਾ ਸੰਸਾਰ ਉਹਨਾਂ ਦੇ ਮੰਤ ਤੋਂ ਭਾਵ ਉਪਦੇਸ਼ ਨਾਲ ਸੰਸਾਰ ਦਾ ਕਲਿਆਣ ਹੋ ਜਾਂਦਾ, ਕਿਉਂਕਿ ਉਹਨਾਂ ਨੇ ਉਪਦੇਸ਼ ਚੰਗਾ ਹੀ ਚੰਗਾ ਦੇਣਾ। ਮਹਾਤਮਾ ਦੇ ਕੋਲ ਜ਼ਿਆਦਾ ਲੋਕ ਰਹੇ ਨਹੀਂ ਹੈ, ਕਿਉਂਕਿ ਆਮ ਸੰਸਾਰ ਬਾਹਰੋਂ ਗੱਲਾਂ ਬਹੁਤ ਬਣਾਉਂਦਾ, ਨਿੰਦਕ ਦੇ ਜ਼ਿਆਦਾ ਖੜੇ ਹੋ ਗਏ, ਪਰ ਮਹਾਤਮਾ ਕੋਲ ਰਹਿ ਕੇ ਮੈਂ ਤਾਂ ਨਹੀਂ ਕੁਛ ਦੇਖਿਆ। ਬੜੇ ਕਈਆਂ ਦੀ ਸੰਗਤ ਕੀਤੀ ਹੈ, ਕਈਆਂ ਜਾਣਿਆਂ ਦੀ, ਖਾਸ ਕਰ ਬ੍ਰਹਮ ਗਿਆਨੀ ਦੀ ਸੰਗਤ ਦਾ ਬੜਾ ਆਨੰਦ ਆਉਂਦਾ, ਹਰੇਕ ਗੱਲ 'ਤੇ ਹੀ ਸਿੱਖਿਆ ਦੇਈ ਜਾਣਗੇ ਉਹ ਬੈਠੇ, ਕੋਈ ਵੀ ਗੱਲ ਹੋਵੇਗੀ ਸਿੱਖਿਆ ਦੇਣ ਨੇ, ਉਸੇ ਟਾਈਮ ਸਿੱਖਿਆ ਦੇ ਦਿੰਦੇ ਆ, ਬੜਾ ਮਨ ਖੁਸ਼ ਹੁੰਦਾ, ਕਿਉਂਕਿ ਉਹਨਾਂ ਦਾ ਤੇ ਬਾਣੀ ਦਾ ਆਪਸ ਵਿੱਚ ਕੋਈ ਵਖਰੇਵਾਂ ਨਜ਼ਰ ਨਹੀਂ ਆਉਂਦਾ। ਜਿਹੜੀ ਗੱਲ ਗੁਰੂ ਗ੍ਰੰਥ ਸਾਹਿਬ ਲਿਖੀ ਉਹਨਾਂ ਨੇ ਉਹੀ ਕਰਨੀ ਹੈ, ਉਹਨਾਂ ਦਾ ਉਪਦੇਸ਼ ਹੀ ਇੰਨਾ ਸੁੰਦਰ ਹੁੰਦਾ ਕਿ ਜੀਵ ਤਰ ਜਾਂਦਾ ਕੋਲ ਰਹਿਣ ਕਰਕੇ। ਪਹਿਲਾਂ ਤਾਂ ਛੇਤੀ ਵੈਸੇ ਕਿਸੇ ਨੂੰ ਨੇੜੇ ਨਹੀਂ ਲਾਉਂਦੇ ਇਹ,
ਭਜਾਉਣ ਦੀ ਜ਼ਿਆਦਾ ਯਤਨ ਕਰਦੇ ਵੀ ਭੱਜ ਜੇ ਮੇਰੇ ਕੋਲ ਤਾਂ ਚੰਗਾ, ਜੇ ਦੇਖੇ ਵੀ ਇਹ ਨਹੀਂ ਦੌੜਦਾ, ਇਹ ਭਾਂਡਾ ਪੱਕਾ ਵੀ ਮੇਰੇ ਕੋਲ ਰਹੇਗਾ, ਤਾਂ ਫਿਰ ਉਹਨੂੰ ਥੋੜਾ ਥੋੜਾ ਕਰਕੇ ਸਮਾਂ ਪਾ ਕੇ ਸਮਝਾਉਣਾ ਸ਼ੁਰੂ ਕਰਦੇ ਨੇ। ਪ੍ਰਭ ਕੇ ਸੇਵਕ ਸਗਲ ਉਦਾਹਰਨ, ਵਾਹਿਗੁਰੂ ਦੇ ਜਿਹੜੇ ਸੇਵਕ ਨੇ ਉਹ ਸਾਰਿਆਂ ਦਾ ਹੀ ਭਲਾ ਕਰਦੇ ਨੇ, ਸਾਰਿਆਂ ਦੇ ਹੀ ਕਲਿਆਣ ਕਰਦੇ ਨੇ, ਉਹਨਾਂ ਦੇ ਮਨ ਚ ਕੋਈ ਵਿਤਕਰਾ ਨਹੀਂ ਹੁੰਦਾ। ਪ੍ਰਭ ਕੇ ਸੇਵਕ ਦੁੱਖ ਵਿਸਾਰਨ, ਵਾਹਿਗੁਰੂ ਦੇ ਸੇਵਕ ਸਾਰਿਆਂ ਦੇ ਦੁੱਖ ਨੂੰ ਦੂਰ ਕਰਦੇ ਨੇ, ਕੋਈ ਵੀ ਚਲਾ ਜਾਏ ਉਹਨਾਂ ਨੇ ਨਹੀਂ ਦੇਖਣਾ ਕਿੱਥੋਂ ਆਇਆ ਕੌਣ ਆਇਆ, ਉਹ ਪੁੱਛਦੇ ਥੋੜੀ ਹੁੰਦੇ ਨੇ ਤੂੰ ਕਿੱਥੋਂ ਆਇਆ, ਜਾ ਕੇ ਕੋਈ ਵੀ ਫਤਿਹ ਬੁਲਾਈ ਨਮਸਕਾਰ ਕੀਤੀ ਬੈਠ ਆਓ ਬਈ ਕਿਵੇਂ ਆਉਣਾ ਹੋਇਆ, ਇਹ ਨਹੀਂ ਪੁੱਛਣਾ ਕਿੱਥੋਂ ਆਇਆ ਕਿਵੇਂ ਆਉਣਾ ਹੋਇਆ। ਕਹਿੰਦੇ ਜੀ ਸਾਡਾ ਦੁੱਖ ਨਹੀਂ ਜਾਂਦਾ, ਫਲਾਨਾ ਦੁੱਖ ਫਲਾਨੀ ਗੱਲ ਨਹੀਂ ਹੁੰਦੀ, ਇਸ ਤਰ੍ਹਾਂ ਉਹਨਾਂ ਨੇ ਉਹਦਾ ਵੀ ਭਲਾ ਕਰ ਦੇਣਾ, ਕਿਉਂਕਿ ਉਹਨਾਂ ਨੂੰ ਵਾਹਿਗੁਰੂ ਵੱਲੋਂ ਹੁਕਮ ਹੈ ਸ੍ਰਿਸ਼ਟੀ ਦਾ ਭਲਾ ਕਰਨਾ, ਉਹਨਾਂ ਨੇ ਨਹੀਂ ਦੇਖਣਾ ਇਹ ਕੌਣ ਹੈ ਛੋਟਾ ਵੱਡਾ। ਆਪੇ ਬੇਲ ਲਏ ਕਿਰਪਾਲ, ਗੁਰ ਕਾ ਸ਼ਬਦ ਜਪ ਪਏ ਨਿਹਾਲ, ਕਿਉਂਕਿ ਸੇਵਕਾਂ ਨੂੰ ਵਾਹਿਗੁਰੂ ਨੇ ਆਪਣੇ ਆਪ ਹੀ ਆਪਣੇ ਨਾਲ ਮਿਲਾ ਲਿਆ, ਕਿਉਂਕਿ ਗੁਰੂ ਦੇ ਸ਼ਬਦ ਨੂੰ ਜਪ ਜਪ ਕੇ ਨਿਹਾਲ ਨਿਹਾਲ ਹੋ ਗਏ, ਦੁੱਖਾਂ ਤੋਂ ਰਹਿਤ ਹੋ ਗਏ ਨੇ, ਪ੍ਰਸੰਨ ਹੋ ਗਏ ਨੇ। ਪਰ ਮਹਾਰਾਜ ਕਹਿੰਦੇ ਇੱਕ ਗੱਲ ਹੈ ਕਿ ਉਨ ਕੀ ਸੇਵਾ ਸੋਈ ਲਾਗੈ, ਜਿਸਨੂੰ ਕਿਰਪਾ ਕਰੇ ਬੜੇ ਭਾਗਾ, ਜਿਸ ਉੱਤੇ ਵਾਹਿਗੁਰੂ ਕਿਸੇ ਵੱਡੇ ਭਾਗਾਂ ਵਾਲੇ ਤੇ ਕਿਰਪਾ ਕਰਦਾ, ਉਹੀ ਮਹਾਤਮਾ ਬ੍ਰਹਮ ਗਿਆਨੀ ਦੀ ਸੇਵਾ ਚ ਹਾਜ਼ਰ ਹੁੰਦਾ ਨਹੀਂ, ਦੂਜੇ ਨੂੰ ਨੇੜੇ ਲੱਗਣ ਨਹੀਂ ਦਿੰਦੇ ਹੈ ਛੇਤੀ, ਦੂਜੇ ਬੰਦੇ ਨੂੰ ਤੇ ਬਹੁਤ ਸਾਰੀਆਂ ਗੱਲਾਂ ਦਾ ਪਤਾ ਨਹੀਂ ਹੁੰਦਾ, ਇਹ ਤਾਂ ਕਈ ਸਾਲ ਲੱਗ ਜਾਂਦੇ ਨੇੜੇ ਲੱਗਦਿਆਂ ਉਹਨਾਂ ਦੇ ਇਸ਼ਾਰੇ ਸਮਝਣੇ ਬੜੇ ਔਖੇ ਹੁੰਦੇ ਨੇ, ਇੰਨੇ ਇਸ਼ਾਰੇ ਸਮਝਣੇ ਪੈਂਦੇ ਨੇ ਵੀ ਜੇ ਉਹ ਗੱਲ ਕੋਈ ਦਿਲ ਚ ਸੋਚ ਲੈਣ ਤਾਂ ਉਨੀ ਗੱਲ ਨੂੰ ਵੀ ਸਮਝਣਾ ਪੈਂਦਾ ਵੀ ਇਹ ਕਿਹੜੀ ਗੱਲੋਂ ਨਾਰਾਜ਼ ਨੇ ਖੁਸ਼ ਨੇ। ਬਹੁਤ ਔਖੀ ਹੈ ਸੇਵਾ। ਗੁਰਪੀਰਾਂ ਕੀ ਚਾਕਰੀ ਮਹਾਂ ਕਰੜੀ, ਪਰ ਅੱਗੇ ਲਿਖਦੇ ਨੇ ਸੁੱਖ ਸਾਰ ਹਾਲ ਕੇ, ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰਨੀ ਜਿਹੜੀ ਸੌਖੀ ਹੈ, ਹੈ ਤਾਂ ਬਹੁਤ ਔਖੀ ਹੈ ਪਰ ਫੇਰ ਵੀ ਬ੍ਰਹਮ ਗਿਆਨੀ ਨਾਲੋਂ ਸੇਵਾ ਸੌਖੀ ਹੈ, ਕਿਉਂਕਿ ਬ੍ਰਹਮ ਗਿਆਨੀ ਦਾ ਤਾਂ ਪਤਾ ਹੀ ਨਹੀਂ ਕੀ ਕਰ ਦੇਵੇ ਕਿੱਧਰ ਨੂੰ ਚੱਲ ਪਵੇ, ਉਹਦਾ ਹਿਸਾਬ ਕਿਤਾਬ ਹੀ ਵੱਖਰੀ ਕਿਸਮ ਦਾ ਹੁੰਦਾ, ਉਹ ਕਿਉਂਕਿ ਫੱਕਰ ਵੀ ਬਣ ਜਾਂਦੇ ਨੇ, ਕਦੇ ਕਦੇ ਕੁਛ ਹੋਰ ਹੀ ਬੋਲ ਦਿੰਦੇ ਨੇ, ਕਦੇ ਕਦੇ ਪਰਖਾਂ ਪਾ ਦਿੰਦੇ ਨੇ। ਸੋ ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ ਨੇ ਰੱਬ ਦੇ ਪਿਆਰਿਆਂ ਦੀ ਸੇਵਾ ਵਿੱਚ ਕੋਈ ਭਾਗਾਂ ਵਾਲਾ ਹੀ ਲੱਗਦਾ ਹੈ, ਸਾਰਿਆਂ ਨੂੰ ਵਾਹਿਗੁਰੂ ਉਹਨਾਂ ਦੀ ਸੇਵਾ ਵਿੱਚ ਨਹੀਂ ਲਾਉਂਦੇ, ਪਰ ਜੇ ਉਹਨਾਂ ਦੀ ਕੋਈ ਸੇਵਾ ਵਿੱਚ ਲੱਗ ਜਾਵੇ ਉਹਨਾਂ ਨਾਲ ਮਿਲ ਕੇ ਨਾਮ ਜਪ ਪਾਵਹ ਬਿਸਰਾਮ, ਉਹ ਫਿਰ ਨਾਮ ਜਪਣ ਲੱਗ ਜਾਂਦਾ ਹੈ, ਫਿਰ ਬਿਸਰਾਮ ਤੋਂ ਭਾਵ ਟਿਕਾਓ ਪ੍ਰਾਪਤ ਕਰਦਾ ਹੈ। ਕਿਸੇ ਸੇਵਕ ਨੇ ਬੜੀ ਸੇਵਾ ਕੀਤੀ ਕਿਸੇ ਬ੍ਰਹਮ ਗਿਆਨੀ ਦੀ, ਸਾਰੀ ਜ਼ਿੰਦਗੀ ਬੜਾ ਕੌੜਾ ਬੋਲਦਾ ਸੀ ਸੇਵਾਦਾਰ, ਹਰੇਕ ਨੂੰ ਝਿੜਕ ਦਿੰਦਾ ਸੀ, ਸੁਭਾਅ ਉਹਦਾ ਬੜਾ ਗਰਮ ਸੀ। ਅਸੀਂ ਕਿਹਾ ਵੀ ਤੇਰਾ ਕਿਵੇਂ ਕਲਿਆਣ ਹੋਵੇਗਾ ਜਿਹੜਾ ਇੰਨਾ ਗਰਮ ਬੋਲਦਾ, ਹਰੇਕ ਨੂੰ ਪੁੱਠਾ ਬੋਲਦਾ। ਪਰ ਜਦੋਂ ਉਹਦੇ ਅੰਤਮ 6 ਮਹੀਨੇ ਰਹਿ ਗਏ ਉਸ ਸੇਵਕ ਦੀ ਜ਼ਿੰਦਗੀ ਦੇ, ਮਹਾਤਮਾ ਕਹਿੰਦੇ ਬਸ ਬਈ ਹੁਣ ਮੇਰੀ ਸੇਵਾ ਨਹੀਂ ਕਰਨੀ ਤੂੰ, ਹੁਣ ਹੋਰ ਸੇਵਾਦਾਰ ਸੇਵਾ ਕਰਨਗੇ, ਤੂੰ ਹੁਣ ਇੱਕ ਕੰਮ ਕਰ ਲਏਗਾ। ਕਹਿੰਦੇ ਹਾਂ ਜੀ। ਆਗਿਆਕਾਰੀ ਬੜਾ ਸੀ। ਕਹਿੰਦੇ 25 ਪਾਰ ਸੁਖਮਨੀ ਸਾਹਿਬ ਦੇ ਰੋਜ਼ ਕਰਿਆ ਕਰ। ਕਹਿੰਦੇ ਜੀ 7 ਬਚਨ, ਉਹ ਅੱਧੇ ਜੀ ਘੰਟੇ ਚ ਪਾਠ ਕਰ ਲੈਂਦਾ ਸੀ। ਕਹਿੰਦੇ ਬਈ ਰਾਤ ਨੂੰ ਰੋਟੀ ਨਹੀਂ ਖਾਣੀ, ਸਬਜ਼ੀ ਖਾਣੀ ਇਕੱਲੀ, ਤੇ ਦਿਨ ਵੇਲੇ ਤੂੰ ਰੋਟੀ ਖਾ ਸਕਦਾ। ਉਸ ਗੁਰਮੁਖ ਨੇ 25 ਪਾਠ ਸੁਖਮਨੀ ਸਾਹਿਬ ਦੇ 6 ਮਹੀਨੇ ਕੀਤੇ। 6 ਮਹੀਨਿਆਂ ਬਾਅਦ ਕਹਿੰਦੇ ਗਾ ਛੇੜ ਕੇ ਦੇਖੋ ਜਾਓ ਉਹਨੂੰ। ਹੁਣ ਅਸੀਂ ਜਾਣ ਕੇ ਛੇੜਿਆ ਉਹਨੂੰ, ਗੁੱਸਾ ਹੀ ਨਹੀਂ ਆਉਂਦਾ ਉਹਨੂੰ, ਬਥੇਰਾ ਉਹਨੂੰ ਖਿਜਾਉਂਦੇ, ਉਹ ਖਿਜਦਾ ਹੀ ਨਹੀਂ ਹੈ। ਜਿਹੜਾ ਪਹਿਲਾਂ ਮਾੜੀ ਮਾੜੀ ਗੱਲ ਤੇ ਖਿਜਦਾ ਸੀ ਉਹ ਖਿਜਣਾ ਹੀ ਹਟ ਗਿਆ। 6 ਮਹੀਨੇ ਬਾਅਦ ਉਹ ਸੇਵਾਦਾਰ ਆਪਣਾ ਸਰੀਰ ਤਿਆਗ ਗਿਆ। ਮਹਾਤਮਾ ਕਹਿਣ ਲੱਗੇ ਲੈ ਵੀ ਇਹ ਸੱਚਖੰਡ ਚਲਿਆ ਗਿਆ, ਇਹਦੀ ਸੇਵਾ ਸਫਲ ਹੋ ਗਈ। ਇਸ ਕਰਕੇ ਬਖਸ਼ਿਸ਼ ਤਾਂ ਹੁੰਦੀ ਹੈ, ਆਪਾਂ ਉਹਨਾਂ ਕਰਨ ਯੋਗੇ ਨਹੀਂ ਹੈਗੇ। ਬੜੀਆਂ ਬੜੀਆਂ ਚੀਜ਼ਾਂ ਇਸ ਗੁਰਬਾਣੀ ਨੇ ਹਟਾਈਆਂ ਲੋਕਾਂ ਦੀਆਂ, ਮਾੜੇ ਔਗਣ ਹਟਾਏ ਨੇ। ਮਹਾਰਾਜ ਜੀ ਇਹ ਸ਼ਰਾਬ ਬਹੁਤ ਪੀਂਦਾ ਮੇਰੇ ਘਰ ਵਾਲਾ, ਹਟਾਵਾਂ ਕਿਵੇਂ? ਕਹਿੰਦੇ ਸੁਖਮਨੀ ਸਾਹਿਬ ਦਾ ਪਾਠ ਕਰਿਆ ਕਰ, ਇਹਦੇ ਨਿਮਿੱਤ ਅਰਦਾਸ ਕਰਿਆ ਕਰ। ਕਹਿੰਦੇ ਜੀ ਜਲਦੀ ਹਟਾਉਣਾ ਹੋਵੇ ਕਹਿੰਦੇ ਫਿਰ 2 ਪਾਠ ਕਰਿਆ ਕਰ।
ਫਿਰ ਜੀ ਜੇ ਹੋਰ ਛੇਤੀ ਉਠਾਉਣਾ ਕਹਿੰਦੇ ਫਿਰ ਭਾਈ ਪੰਜ ਦਸ ਕਰ ਲਿਆ ਕਰ ਹੋਰ ਕੀ। ਹੁਣ ਪਾਠ ਸ਼ੁਰੂ ਕਰ ਦਿੱਤੇ, ਕਿਉਂਕਿ ਜਿਹੜਾ ਬੰਦਾ ਦੁਖੀ ਹੁੰਦਾ ਨਾ ਫਿਰ ਉਹੀ ਪਾਠ ਕਰਦਾ। ਉਹ ਸ਼ਰਾਬ ਪੀ ਕੇ ਰੋਜ਼ ਕੁੱਟਦਾ ਸੀ, ਉਹਨੂੰ ਮਾਰਦਾ ਸੀ, ਸਮਾਨ ਤੋੜ ਦਿੰਦਾ, ਬੱਚਿਆਂ ਨੂੰ ਕੁੱਟਦਾ ਸੀ। ਉਹਨੇ ਦੁਖੀ ਹੋਈ ਹੋਈ ਨੇ ਫਿਰ ਇੱਕ ਤੋਂ ਲੈ ਕੇ ਸ਼ੁਰੂ ਕਰਕੇ 17 ਸੁਖਮਨੀ ਸਾਹਿਬ ਦੇ ਪਾਠ ਰੋਜ਼ ਕਰਨੇ ਸ਼ੁਰੂ ਕਰ। ਜਿਉਂ ਮਾਰ ਪੈਣੀ ਉਹਨੇ ਹੋਰ ਸੁਖਮਨੀ ਸਾਹਿਬ, ਹੁਣ ਹੋਰ ਸੁਖਮਨੀ ਸਾਹਿਬ ਪੜ੍ਹਨਾ। ਫਿਰ ਅੰਤਮ ਗੱਲ ਇੱਥੇ ਆਈ ਵੀ ਇੱਕ ਵਾਰ ਵਿਸਾਖੀ ਤੇ ਗਏ ਹੋ ਮਹਾਤਮਾ ਦੇ ਕੋਲ, ਬੰਦਾ ਕਹਿਣ ਲੱਗਿਆ ਜੀ ਅੱਜ ਅੰਮ੍ਰਿਤ ਸੰਚਾਰ ਹੋਣਾ। ਕਹਿੰਦੇ ਹਾਂ। ਕਹਿੰਦੇ ਮੇਰਾ ਚਿੱਤ ਕਰਦਾ ਮੈਂ ਅੰਮ੍ਰਿਤ ਛਕ ਲਵਾਂ। ਦੇਖੋ ਬਦਲ ਗਿਆ ਨਾ, ਹੁਣ ਬਦਲ ਗਿਆ ਤਾਂ ਅੱਜ ਉਹ ਬੰਦਾ ਖੁਦ ਪੰਜ ਪਾਠ ਸੁਖਮਨੀ ਸਾਹਿਬ ਦੇ ਕਰਦਾ ਹੈ, ਬਦਲਾ ਦਿੱਤਾ ਬਾਣੀ ਨੇ। ਪਰ ਆਪਣਾ ਜਿਹੜਾ ਵਿਸ਼ਵਾਸ ਘੱਟ ਆ ਵੀ ਇੱਕ ਪਾਠ ਕਰਦੇ ਹਾਂ ਤੇ ਮੰਗਾਂ ਆਪਣੀਆਂ ਸੈਂਕੜੇ ਹੁੰਦੀਆਂ ਨੇ। ਨਹੀਂ, ਇੱਕ ਮੰਗ ਰੱਖੋ ਮਹਾਰਾਜ ਦੇ ਅੱਗੇ, ਬੇਨਤੀ ਕਰੋ ਕਿ ਮਹਾਰਾਜ ਮੇਰਾ ਜੀਵਨ ਅੱਛਾ ਬਣੇ, ਨਾਮਦਾਨ ਕੋਈ ਵੀ ਚੀਜ਼ ਨੂੰ ਲੈ ਕੇ ਸੁਖਮਨੀ ਸਾਹਿਬ ਦੇ ਪੰਜ ਪਾਠ ਤਾਂ ਘੱਟੋ ਘੱਟ ਕਰੋ ਹੀ ਕਰੋ। ਜੇ ਕੋਈ ਖਾਸ ਕੰਮ ਹੈ ਤਾਂ ਫਿਰ ਜ਼ਿਆਦਾ ਪਾਠ ਕਰੋ।